चैनल वाई, चैनल वाई, अ साउथ एशियन कैनेडियन चैनल। प्रेस कॉन्फ्रेंस शामिल हो इसलिए बहुत बहुत धन्यवाद दोस्तों। मान साहब की सरकार लगातार पंजाब नूं आर्थिक तौर पर मजबूत होवे उहदे लई लगातार सार्थक प्रयास पंजाब सरकार वल्लों कीते जा रहे हैं। उसे कड़ी च पिछले दिन जिहड़ा विधानसभा का सैशन खत्म होया है उस सैशन च कई अहम फाइनैंशियल बिल जिहड़े आ पंजाब सरकार ने पास कीते आ। उहदे च सब तो अहम जिहड़ा पंजाब गुड एंड सर्विस टैक्स अमेंडमेंट बिल 2023 उहदा मैं जिक्र तुहाडे सामने करूँगा। GST जिहड़ा अमेंडमेंट बिल 2023 माननयोग फाइनैंस मिनिस्टर ने पेश कीता है जिहदे नाल ना सिर्फ पंजाब का कलैक्शन जिहड़ा आ GST का वधूगा नाल नाल लोकां नूं एक 03 कोड के राही एक अहम सहूलियत पंजाब दे लोकां नूं दित्ती आ कि जिहड़े भी लोग पंजाब तो बाहर जाके भी परचेज करदे आ अगर वह 03 कोड का उहदे च शामिल करनगे अपने बिल च तो डेफिनेटली जिहड़ा वह टैक्स है पंजाब दे खाते च पऊगा। ये रेवोल्यूशनरी एक सुधार है, आर्थिक सुधार लगातार असी कर रहे हैं कि आर्थिक तौर पर पंजाब नूं जिहड़ा मजबूत बनाइए ताकि नवे रोजगार दईए, नवीं नौकरियां नौजवानों नूं दईए, पंजाब दा आर्थिक जिहड़ा सेहत दा ढांचा उहनूं मजबूत करना, एजुकेशन ढांचा मजबूत करन वाले पासे सरकार लगातार लगी है। तो एक तो इहदे नाल लोकां नूं एक अहम सहूलियत होई है कि दुनिया भर जिथे मर्जी जाके वह अगर परचेज करते तो पंजाब के खाते च कर सकते हैं और 03 कोड के राही और उहदे नाल डेफिनेटली पंजाब के रेवन्यू कलैक्शन च इनक्रीज़ होगा, वाधा होगा। दूसरा मान साहब की सरकार ने एक अहम जिहड़ा फैसला लिया है OTS जिहड़ा वैट के राही वन टाइम सैटलमेंट स्कीम है। हालांकि वन टाइम सैटलमेंट स्कीम पहला भी सरकारां कोशिशां करदियां रहियां हैं लेकिन कामयाब नहीं हो सकियां और उहदे कई कारण रहे आ। मान साहब की सरकार ने पंजाब दे जिहड़े कैबिनेट मिनिस्टर साहिबाना ने इहदे बहुत बारीकी नाल माइन्यूटली और जिहड़े स्टेक होल्डर आ उहनां नाल चर्चा करके एक बेहतर OTS स्कीम लागू कीती आ। OTS स्कीम च दो तीन चीज़ां इंपोर्टेंट है जिहड़ियां मैं तुहाडे राही पंजाब दे लोकां नूं दसणा बहुत जरूरी है। गल इह आ वी पंजाब दे लोकां नूं घर घर तक एक गल जानी चाहीदी है। पंजाब दे माणयोग मुख्यमंत्री सरदार भगवंत सिंह मान जी दी अगवाई च पंजाब सरकार लगातार आर्थिक सुधार कर रही है और लोगों नूं बेहतर ट्रांसपेरेंट सुविधा दे रही है। वन टाइम सैटलमेंट स्कीम च 1 लाख तक दे जिन्ने भी हैं इहदे अगस्त 2023 तक सॉरी 31 मार्च 2023 तक जिन्ने भी पेंडिंग है 1 लाख तक दे बिलों ते पूरी तरह जिहड़ा 100% वेवर ऑफ टैक्स है, 100% वेवर ऑफ इंट्रस्ट है एंड 100% वेवर ऑफ पेनल्टी है। 1 लाख तो लैके 1 करोड़ तक जिहड़ी पेंडिंग है अमाउंट किसी अपने पंजाबी वल कारोबारी वल उहदे ते वेवर जिहड़ा टैक्स का वेवर 50% 1 लाख तो 1 करोड़ तक 50% टैक्स का वेवर है, 100% उहदे ते वेवर ऑफ इंट्रस्ट है यानी कि 1 करोड़ तक कोई इंट्रस्ट नहीं उन्होंने देना पेगा मार्च 2023 तक जिहड़ी जो पेंडिंग अमाउंट है किसी भी कारोबारी वल जिहड़े भी साढ़े बिजनेस नाल जुड़े लोग है और 100% पेनल्टी वेव है इहदे ते भी वेवर ऑफ पेनल्टी भी 100% है 1 करोड़ तक और उस तो उपर जिहड़ा कोई पेंडिंग अमाउंट है तो उहदे ते डेफिनेटली उहदे च केस बहुत घट जाते हैं। तकरीबन टोटल केस पंजाब दी सरकार दे सामने हजे तक 61,805 आए आ जिहदे च 95% अबव 95% केस जिहड़े आ 1 करोड़ तक कवर हो जाने। सो इहदे नाल इक ते जिहड़ा इंस्पैक्टरी राज मान साहब दी सरकार ने खत्म कीता है लोकां नूं इनकरेज कीता है कि वह टैक्स पे करन, तीसरा उहनां नूं सहूलत दित्ती है कि वन टाइम सैटलमेंट नाल कि जिन्ना भी मतलब पिछला बकाया आया जिहदे तों एक
ਲੋਕਾਂ 'ਤੇ ਡਰ ਵੀ ਰਹਿੰਦਾ ਸੀ, ਪ੍ਰੈਸ਼ਰ ਵੀ ਰਹਿੰਦਾ ਸੀ, ਔਰ ਸਰਕਾਰ ਦੀ ਜਿਹੜੀ ਅਮਾਊਂਟ ਹੈ ਉਹ ਵੀ ਪੈਂਡਿੰਗ ਹੈ। ਇੱਕ ਤਾਂ ਉਹ ਉਸ ਤੋਂ ਬਾਹਰ ਨਿਕਲਣਗੇ ਉਸ ਪ੍ਰੈਸ਼ਰ ਤੋਂ, ਦਬਾਅ ਤੋਂ, ਔਰ ਇਹ ਅਦਾਇਗੀ ਕਰਕੇ ਔਰ ਮੇਨ ਸਟ੍ਰੀਮ 'ਚ ਨਾ ਸਿਰਫ ਪੰਜਾਬ ਸਰਕਾਰ ਨੂੰ ਰੈਵਨਿਊ ਕਲੈਕਸ਼ਨ ਵਧੂਗਾ, ਨਾਲ ਨਾਲ ਲੋਕ ਜਿਹੜੇ ਆ ਉਹਨਾਂ ਨੂੰ ਇਸ ਗੱਲ ਨੂੰ ਇਨਸ਼ੋਰ ਕਰ ਰਹੀ ਹੈ ਮਾਨ ਸਾਹਿਬ ਦੀ ਸਰਕਾਰ ਕਿ ਜਿੰਨਾ ਟੈਕਸ ਕਲੈਕਸ਼ਨ ਹੋ ਰਿਹਾ ਹੈ ਉਹ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ, ਉਹਨਾਂ ਦੀ ਚਾਹੇ ਉਹ ਉਹਨਾਂ ਦੇ ਐਜੂਕੇਸ਼ਨ ਸਿਸਟਮ ਲਈ ਹੈ, ਚਾਹੇ ਉਹ ਇਨਫਰਾਸਟ੍ਰਕਚਰ ਰੋਡ ਦਾ, ਚਾਹੇ ਸਿਹਤ ਸੁਵਿਧਾਵਾਂ, ਉਹਨਾਂ ਨੂੰ ਮੋੜਿਆ ਜਾ ਰਿਹਾ। ਤੋ ਇੱਕ ਸਰਕਾਰ ਦਾ ਲੋਕਾਂ 'ਤੇ ਔਰ ਲੋਕਾਂ ਦਾ ਸਰਕਾਰ 'ਤੇ ਭਰੋਸੇ ਵੱਲ ਇੱਕ ਕਦਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਅਹਿਮ ਕਦਮ ਆਰਥਿਕ ਸੁਧਾਰਾਂ ਦੇ ਨਾਂ 'ਤੇ ਚੁੱਕਿਆ ਆ, ਜਿਹਦੇ ਨਾਲ ਸਾਨੂੰ ਨਾ ਸਿਰਫ ਰੈਵਨਿਊ ਕਲੈਕਸ਼ਨ ਦੀ ਬਿਹਤਰ ਹੋਣ ਦੀ ਉਮੀਦ ਹੈ, ਨਾਲ ਨਾਲ ਲੋਕਾਂ ਦਾ ਟੈਕਸ ਜਿਹੜਾ ਆ ਭਰਨ ਵਾਲੇ ਪਾਸੇ ਵੀ ਉਹਨਾਂ ਦੀ ਜਿਹੜੀ ਜਿਹੜੀ ਕਵਾਇਦ ਹੈ ਉਹ ਵਧੂਗੀ, ਇਨਕਰੇਜਮੈਂਟ ਮਿਲੂਗਾ। ਔਰ ਜੀ ਐੱਸ ਟੀ ਦਾ ਜਿਹੜੀ ਅਮੈਂਡਮੈਂਟ 2023 ਕੀਤੀ ਹੈ ਮਾਨ ਸਾਹਿਬ ਦੀ ਸਰਕਾਰ ਨੇ, ਉਹਦੇ ਨਾਲ ਵੀ ਪੰਜਾਬ ਤੋਂ ਬਾਹਰ ਜਿੰਨੀ ਵੀ ਖਰੀਦਦਾਰੀ ਹੋਊਗੀ 03 ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਅਸੀਂ ਤੁਹਾਡੇ ਰਾਹੀਂ, ਕੋਡ 03 ਅਗਰ ਕਿਸੇ ਵੀ ਬਿੱਲ 'ਚ ਇਨਕਲੂਡ ਕਰਾਉਣਗੇ ਤਾਂ ਉਹਦੇ ਨਾਲ ਸਿੱਧਾ ਉਹ ਟੈਕਸ ਪੰਜਾਬ ਦੇ ਖਾਤੇ 'ਚ ਆਊਗਾ ਅਤੇ ਡੈਫੀਨੇਟਲੀ ਇਹਦੇ ਨਾਲ ਵੀ ਪੰਜਾਬ ਦਾ ਰੈਵਨਿਊ ਕਲੈਕਸ਼ਨ ਹੀ ਵਧੂਗਾ। ਸੋ ਅਖੀਰ 'ਚ ਮੈਂ ਪੰਜਾਬ ਦੇ ਸਾਰੇ ਪੰਜਾਬੀਆਂ ਨੂੰ, ਭਾਈਚਾਰਿਆਂ ਨੂੰ, ਇਹ ਤੁਹਾਡੇ ਮਾਧਿਅਮ ਨਾਲ, ਮੀਡੀਆ ਦੇ ਦੋਸਤਾਂ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀ ਆਪਣੀ ਚੁਣੀ ਹੋਈ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਸਰਕਾਰ ਹਰ ਵਰਗ ਨੂੰ ਹਰ ਤਰੀਕੇ ਨਾਲ ਹਰ ਪਾਸਿਓਂ ਹਰ ਖਿੱਤੇ ਨੂੰ ਲਗਾਤਾਰ ਅੱਗੇ ਲੈ ਕੇ ਜਾ ਰਹੀ ਹੈ। ਔਰ ਸਭ ਤੋਂ ਵੱਧ ਜਿਹੜੇ ਪੰਜਾਬ 'ਤੇ ਖਾਲੀ ਖਜ਼ਾਨਾ ਜੀ, ਇਕਨੋਮਿਕ ਕੰਡੀਸ਼ਨ ਬਹੁਤ ਪੂਅਰ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਹਮਤਾਂ ਨੂੰ ਖਤਮ ਕਰਕੇ ਮਜ਼ਬੂਤ ਆਰਥਿਕਤਾ ਪੰਜਾਬ ਦੀ ਬਣ ਰਹੀ ਹੈ। ਔਰ ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਮਾਣਯੋਗ ਮੁੱਖ ਮੰਤਰੀ ਜੀ ਨੇ ਇਹ ਗੱਲ ਇਨਵੈਸਟਮੈਂਟ ਬਾਰੇ ਵੀ ਡਿਟੇਲ 'ਚ ਤੁਹਾਡੇ ਨਾਲ ਚਰਚਾ ਵੀ ਹੋਈ ਹੈ, ਤੁਹਾਨੂੰ ਦੱਸਿਆ। ਸੋ ਆਰਥਿਕ ਸੁਧਾਰਾਂ 'ਚ ਇੱਕ ਨਵਾਂ ਜਿਹੜਾ ਅੱਜ ਪਹਿਲ ਮਾਨ ਸਾਹਿਬ ਦੀ ਸਰਕਾਰ ਨੇ ਕੀਤੀ ਆ, ਆਮ ਆਦਮੀ ਪਾਰਟੀ ਜਿੱਥੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੀ, ਉੱਥੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਲਈ ਭਰੋਸਾ ਦਿਵਾਉਂਦੇ ਹਾਂ ਕਿ ਇਮਾਨਦਾਰ ਜਵਾਬਦੇਹ ਮਾਨ ਸਾਹਿਬ ਮਾਨ ਸਰਕਾਰ ਜਿਹੜੀ ਆ ਲਗਾਤਾਰ ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਲੱਗੀ। ਸੋ ਤੁਹਾਡਾ ਕੋਈ ਇਸ 'ਤੇ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਧੰਨਵਾਦ। ਜੀ ਜੀ ਨਹੀਂ, ਚਲੋ ਮੈਂ ਉਹਦੇ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੂੰਗਾ, ਲੇਕਿਨ ਪੰਜਾਬ ਸਰਕਾਰ ਦੀ ਜਿਹੜੀ ਮੰਸ਼ਾ ਆ ਉਹ ਸਾਰੇ ਧਰਮਾਂ ਭਾਈਚਾਰਿਆਂ ਨੂੰ ਉਹਨਾਂ ਦੀ ਆਸਥਾ ਦੇ ਹਿਸਾਬ ਨਾਲ, ਸਰਕਾਰ ਦੀ ਜ਼ਿੰਮੇਵਾਰੀ ਦੇ ਹਿਸਾਬ ਨਾਲ ਦਰਸ਼ਨ ਕਰਾਉਣ ਦੀ ਆ, ਜਿਹ 'ਚ ਨਾ ਸਿਰਫ ਟਰੈਵਲਿੰਗ ਲੋਜਿੰਗ ਬਲਕਿ ਬਿਹਤਰ ਮੈਡੀਕਲ ਸੁਵਿਧਾ ਮਾਨ ਸਾਹਿਬ ਦੀ ਸਰਕਾਰ ਯਾਤਰੀਆਂ ਨੂੰ ਦੇ ਰਹੀ ਹੈ। ਸੋ ਉਹਦੇ 'ਤੇ ਅਸੀਂ ਪੋਜ਼ਿਟਿਵ ਏਜੰਡੇ ਨਾਲ ਅੱਗੇ ਵੱਧ ਰਹੇ। ਡੈਫੀਨੇਟਲੀ ਦੇਖੋ, ਓ ਪੀ ਐੱਸ 'ਤੇ ਮਾਣਯੋਗ ਫਾਈਨੈਂਸ ਮਿਨਿਸਟਰ ਜੀ ਨੇ ਵੀ ਆਪਣੀ ਸਟੇਟਮੈਂਟ ਰੱਖੀ ਸੀ ਪੰਜਾਬ ਦੇ ਪਵਿੱਤਰ ਸਦਨ 'ਚ, ਉਹਦੇ 'ਤੇ ਪੰਜਾਬ ਸਰਕਾਰ ਆਲਰੇਡੀ ਜਿਹੜਾ ਅੱਗੇ ਵਧੀ ਆ, ਕਮੇਟੀ ਗਠਿਤ ਕੀਤੀ ਆ, ਕਮੇਟੀ ਜਿਹੜੀ ਆ ਉਹ ਚਾਰਾਗੋਹੀ ਕਰ ਰਹੀ ਹੈ ਕਿ ਬਿਹਤਰ ਤਰੀਕੇ ਨਾਲ, ਕਿਉਂਕਿ ਮਾਨ ਸਾਹਿਬ ਆਮ ਆਦਮੀ ਪਾਰਟੀ ਦੀ ਕਮਿਟਮੈਂਟ ਹੈ ਪੰਜਾਬ ਦੇ ਲੋਕਾਂ ਨਾਲ ਕਿ ਓਲਡ ਪੈਨਸ਼ਨ ਸਕੀਮ ਨੂੰ ਬਹਾਲ ਕਰਨਾ, ਔਰ ਡੈਫੀਨੇਟਲੀ ਅਸੀਂ ਕਰਾਂਗੇ ਇਹਨੂੰ, ਇਹ 'ਚ ਕੋਈ ਦੋਰਾ ਹੀ ਨਹੀਂ ਹੈ। ਦੂਜੀ ਗੱਲ, ਦੂਜਾ ਸਵਾਲ ਕੀ ਸੀ ਤੁਹਾਡਾ? ਹਾਂ ਡੈਫੀਨੇਟਲੀ, ਦੇਖੋ ਇੱਕ ਪਾਸੇ ਅਸੀਂ ਯੂ ਜੀ ਸੀ ਪੇ ਸਕੇਲ 2017 ਤੋਂ ਮੰਗ ਕਰ ਰਹੇ ਸੀ, ਉਹ ਵੀ ਵਧਾਇਆ, 12,000 ਲੋਕਾਂ ਨੂੰ ਪੱਕਾ ਵੀ ਕੀਤਾ ਆ, ਨਾਲ ਨਾਲ ਤਮਾਮ 38,000 ਤੋਂ ਵੱਧ ਲੋਕਾਂ ਨੂੰ ਪਿਓਰਲੀ ਮੈਰਿਟ 'ਤੇ ਨੌਕਰੀਆਂ ਦਿੱਤੀਆਂ ਆ। ਸੋ ਆ ਜਿਸ ਤਰੀਕੇ ਨਾਲ ਸੂਬੇ ਦੀ ਆਰਥਿਕਤਾ ਖਜ਼ਾਨਾ ਹੋਰ ਵੱਧ ਪੈਸਾ ਆਊਗਾ, ਅਸੀਂ ਜਿਹੜੇ ਵੀ ਪੈਂਡਿੰਗ ਮੁੱਦੇ ਆ, ਚਾਹੇ ਉਹ DA ਦੀ ਗੱਲ ਵੀ ਤੁਸੀਂ ਕੀਤੀ ਆ, ਉਹ ਵੀ ਆਉਣ ਵਾਲੇ ਟਾਈਮ 'ਚ ਮਾਨ ਸਾਹਿਬ ਦੀ ਸਰਕਾਰ ਵਧਾਊਗੀ। ਅੱਜ ਵੀ ਮੈਨੂੰ ਲੱਗਦਾ ਹੈ ਓਨਰੇਬਲ ਚੀਫ ਮਿਨਿਸਟਰ ਇੱਕ ਬਿਹਤਰ ਬਹੁਤ ਚੰਗੀ ਇੱਕ ਖਬਰ ਪੰਜਾਬ ਦੇ ਲੋਕਾਂ ਨੂੰ ਥੋੜ੍ਹੀ ਦੇਰ 'ਚ ਦੇਣ ਵਾਲੇ ਆ, ਕਿਸਾਨੀ ਭਾਈਚਾਰੇ ਨੂੰ ਲੈ ਕੇ। ਸੋ ਹਰੇਕ ਵਰਗ ਨੂੰ ਬਿਹਤਰ ਬਣਾਉਣ ਲਈ ਲੱਗੇ ਹੋਏ ਹਾਂ, ਆਉਣ ਵਾਲੇ ਟਾਈਮ 'ਚ ਅਸੀਂ ਇਹਦੇ 'ਤੇ ਵੀ ਜ਼ਰੂਰ ਸਰਕਾਰ ਫੈਸਲਾ ਲਊਗੀ ਉਚਿਤ ਟਾਈਮ 'ਤੇ।
Channel Y, a South Asian Canadian channel.